Too hot, man. Too hot. Alright, how's it going? Good, thank you. I hate it. Yeah, how's it going? Not fun, me, brother. I hate being Australian. Yeah, I like. चलो ठीक ਗਲਾਸ ਲੈ ਆਉਣਾ ਹੀ ਇੱਕ ਹੋਰ ਜਦ ਭਾਬੀ ਨਹੀਂ ਲਿਆ ਕੇ ਨਾ ਗਲਾਸ ਨਾ ਸਵਾਦ ਠੀਕ ਆ ਸਵਾਦ ਤੁਸੀਂ ਬੋਲਣਾ ਚਾਹੋਗੇ ਕੁਝ ਵੈਰੀ ਗੁੱਡ ਨੇਚਰ ਦਾ ਬਹੁਤ ਆਨੰਦ ਆ ਰਿਹਾ ਅੱਛਾ ਫੂਡ ਇਜ਼ ਗੁੱਡ ਡਰਿੰਕਸ ਆਰ ਗੁੱਡ ਲਾਈਫ ਇਜ਼ ਗੁੱਡ ਵੈਲਕਮ ਟੂ ਆਸਟ੍ਰੇਲੀਆ Montanero nice day nice day Montanero enjoy cheers बात करो ओ आ गया ओए वो देखो रात फेरी ओए मुंडिया दंद दिखाओ इधर मुंह इधर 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 ओए नांदू ये ਲੱਭਦੇ ਕਾ ਕਾ ਇਹਨੂੰ ਕਿੱਥੇ ਲੈ ਗਏ ਉਹ ਖੁੱਲੇ ਵੀ ਹੋਣੇ ਇੱਥੇ
नहीं कहा मेरे को इसी के दम बैठा ही एक लगता नहीं है इधर तेरे भी दंद दे ਉਹ ਤੇ ਜਾਂਦੇ ਨਹੀਂ ਬਾਹਰ ਸਾਰੇ ਆ ਗਏ ਸਾਡੇ ਘਰ ਨਹੀਂ ਭਰਾ ਕੱਖ ਵੀ ਹਰੇ ਰੰਗ ਦੀ ਕਮੀਜ਼ ਹੀ ਬਸ ਖਾ ਹੋਣੀ ਹੈ But I was the same. But I've come around to even when I put fake tan on, I don't like it. I want it dark as I can get. ਬਣਾਈ ਮੋਟਰਸਾਈਕਲ ਆ ਸਾਲੇ ਦੰਦ ਚੱਲ ਪਾੜਦੇ ਸਾਲੇ ਦੰਦ ਦੰਦ ਦੇ ਬਾਹਰ ਆ ਸਾਲੇ ਦੇ ਸਾਰਿਆਂ ਨੇ ਥੋੜੀ ਕੈਮਰੇ ਸੇਤਾ ਵੇਲਾ ਬਣਾ ਉਹ ਵੇਲਾ ਘਾ ਵੀ ਖਵਾਤਾ ਉਹਨੂੰ ਵੀਡੀਓ ਬਣਵਾ ਲਈ ਬੰਦੀ ਓਏ ਉਹ ਕਹਿੰਦਾ ਤੂੰ ਧੋਖਾ ਦਿੰਦਾ ਆ ਵੇ ਖਾਦੇ ਨੇ ਏਡੇ ਲੰਮੇ ਪੈ ਗਏ ਲੰਮੇ ਪੈ ਕੋਣੀਆਂ ਬਾਹਰ ਓਏ ਕੋਣੀਆਂ ਬਾਹਰ ਚੱਲ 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 ਚਲੋ ਚਲੋ ਫੜਨਾ ਹੀ ਲੈ ਪਰੇ ਨੂੰ ਚੱਲ ਜਾਓ ਪਰੇ ਨੂੰ ਸਿਧਾਈ ਬਣਾਇਆ ਉਹਨੂੰ ਕਿੱਦਾਂ ਨਾ ਕਰ ਸਿਧਾਈ ਤੂੰ ਲੈ ਜੈਕ ਜਾਊਗਾ ਪਰੇ ਉਹ ਜੈਕ ਜਾਊਗਾ ਹੁਣ ਤੂੰ ਸਦਾਈਆਂ ਜੈਕ ਜਾਊਗਾ ਡਬਲ ਮੈਂਟਲ ਕੀ ਹੁੰਦਾ ਲੈ ਮੇਰੇ ਤੋਂ ਵੀ ਡੱਡਾ ਗਿਆ ਇਹ ਸਦਾਈਆਂ ਇੱਥੋਂ ਪਤਾ ਲੱਗਦਾ ਅੰਦਰ ਗਈਆਂ ਤੇ ਟਾਈਗਰ ਹੱਥ ਰੱਖ ਹੁਣ ਸਪੋਟੀਫਾਈ ਜ਼ਿਆਦਾ ਚੱਲਣ ਲੱਗ ਪਿਆ ਇੰਡੀਆ 'ਚ ਪਹਿਲਾਂ ਨਹੀਂ ਹੈਗਾ ਸਪੋਟੀਫਾਈ cheaper than Apple Music ਹਾਂ ਮੈਂ ਡੀ ਆ ਗਿਆ ਹੁਣ ਓਏ ਆ ਕਿੱਥੇ ਸੁੱਤੇ ਆ ਇਹ ਗੱਡੀ ਉਹ ਚੱਲ ਬੂਟ ਮੋੜ ਪਈ ਜਾਣਗੇ ਨੇ ਬਾਥਰੂਮ ਭਰਾ ਅੱਗ ਬਾਲਦੀ ਨਹੀਂ ਬਚਾਉਣਾ ਅੱਜ ਤਾਂ ਇਹ ਗੱਲ ਨਹੀਂ ਇਹ ਤਾਂ ਦਾ ਹੈਗਾ ਮੈਂ ਵੀ ਹੁਣ ਦੇਖ ਤੇਰੇ ਜਾਣ ਦੀ ਕਿੱਦਾਂ ਸਾਡੇ ਸਾਰੇ ਰਾਜਾ ਨਹੀਂ ਆਇਆ
ਉਹ ਕੰਮ ਕਰਦਾ ਭਰਾ ਉਹ ਸਾਨੂੰ ਅੱਜ ਇਸ ਵਾਰ ਜਾਨਵਰ ਪੈਰ ਨਹੀਂ ਕਰਨ ਵਾਲੇ ਚਾਹੀਦੇ ਉੱਤੇ ਬੈਠੇ ਆ ਸਾਨੂੰ ਇਸ ਵਾਰ ਜਾਨਵਰ ਨਹੀਂ ਚਾਹੀਦੇ ਚਲੋ ਹੁਣ ਬੋਲੋ ਨਾ ਇਹਦੇ ਵਾਲਾ ਹੱਸ ਹੱਸ ਇਧਰ ਨੂੰ ਕਰ ਦੇ ਹੱਸ ਕਰ ਇੰਨਾ ਨਹੀਂ ਸੋਹਣਾ I am a photographer of this group. We will click beautiful pictures today. This is your boy Manu Singh. This is Amar. ਵੀਰੋ ਬੰਦਾ ਖੜੇ ਹੀ ਆ ਉਹ ਵੀ ਕਹਿੰਦਾ ਇੱਥੇ ਬੈਠ ਕੇ ਆਪਾਂ ਪਿਕਨਿਕ ਕਰ ਰਹੇ ਆ ਜਿੱਥੇ ਮਰਜ਼ੀ ਪੀ ਲਓ ਚਲੋ ਕਿਆ ਬਾਈ ਨਾਲੇ ਗੱਡੀ ਜਾ ਕੇ ਚਲੋ ਫਿਰ ਆ ਜਾਓ ਦੱਸੋ ਬਾਈ ਕਹਿੰਦਾ ਇੱਥੇ ਮਰਜ਼ੀ ਪੀ ਲਓ ਦੱਸੀ ਬਾਈ ਕੀ ਕਹਿੰਦਾ ਕਿੱਧਰ ਚੱਲਿਆ I think